ਆਪਾਂ ਬਈ ਆ ਗਏ ਮੋਹਾਲੀ ਫੇਸ 9 ਆ ਗਿਆ ਇਹ ਠੀਕ ਆ ਤੇ ਟੋਇਟਾ ਦੀ ਏਜੰਸੀ ਆ ਜਾਂਦੀ ਆ ਇੱਧਰ ਆਪਾਂ ਆਉਂਦੇ ਹੋਏ ਸਰਵਿਸ ਕਰਾਵਾਂਗੇ ਗੱਡੀ ਦੀ ਇੱਧਰ ਥੋੜਾ ਜਿਹਾ ਅੱਗੇ ਜਾ ਕੇ ਆ ਜਾਂਦੀ ਹੈ ਏਜੰਸੀ ਤੇ बहुत बढ़िया मौसम हैगा काफ़ी तुम देख सकते हो काफ़ी बढ़िया मौसम है हरिया भरा शहर है तो हम आप दिखाने भी गड्डी ने एवरेज कितनी दी हम आप दोबारा गड्डी टैंकी फुल करावे पंप तो फिर बाद कैलकुलेट करके तुम दस दें भी इन्ने किलोमीटर से इन्ना जो कि डीजल खादा ना आप देखा भी जो गड्डी का अंदर जरा रुपये दस दिए भी इन रुपया तेल खा गई भी वो सही है कि गलत आप चेक कर दें चलो तो मैं तुम दस दिना गा भी मैं पता कराया तो ये जोड़े दोनों टोल टैक्स ने एक ने तो 35 रुपये कट्टे ने जोड़ा बाद आएगा पांचवा टोल टैक्स आएगा जोड़ा अपना चौथा टोल टैक्स आएगा उन्होंने 40 रुपये कट्टे ने तो मेरे ख्याल भी ये पुराने रेट ही ने भी इन दोनों का टोल टैक्स का जोड़ा रेट है वह बढ़िया नहीं गा तो जिहड़े मैनू लगता बाकी दे तीन टोल टैक्स बंद करे हुए ने उहदा रीजन यही है क्योंकि उन्होंने रेट बढ़ा के टोल टैक्स चलाने की कोशिश करी सी जिहदा करके वो टोल टैक्स किसानों ने दोबारा फिर धरना ला के बंद करते यही चक्कर पिया तो ये पुराने रेट ही ने दोनों टोल टैक्स तो बाकी बने रहो वीडियो दे विच हाँ जी दोस्तों आप 38 सेक्टर पहुँच चुके हैं 30D तो इतने मेरे फेवरेट ने ला पीनू वाले तो उत्थे कुछ खा के आने तड़के के बाद परौंठा खाधा एक डेढ़ परौंठा खाधा बस उस तो बाद कुछ नहीं खाधा है तो काफ़ी भुख भी लगी है हम आप चले हैं जी इतने भी डॉक्टर साहब का मन के चलो भी बनया हुआ है ट्रीटमेंट करने वास्ते क्लीनिक इतने भी है गा तो उन्होंने इतने मैं बुला लिया ये चलो किसी होर का मतलब कि इतने आए हुए ने उन्होंने थोड़ा बाद च दिखावे अगली बारी ये नाल ही आप देखिए मास्क का चलान हो रहा है इधर मामे चलान करी जाते हैं क्योंकि जो कोई पैदल भी इतने चंडीगढ़ मान के चलो तुरै फिर मार्केट के किसी भी तो पैदल जोड़ा चलान है गा मेरा भी हो गया सी चलान एक चलान होर हो गया मास्क का तारे ला पीने वाले मार्केट च पहुंच गए मेला लग्या हुआ इत्थे तुहानू मेला दिखावांगे बहुत घंट मेला गा यह आंदा बई 34C टोल आ गई अपन चलदे आ चनोल सिंह चढ़ांगे ते आपां पहला मेले च चलो फिर नाले भुख लग गई होर आपां केरी चाहे सुट्टा बारां दे चाहो मेले दी एंट्री दे वरना जिद्दां दोस्तों आप आ चुके हैं मेले चाहिए इधर ही वाड़ देने नेड़े ला देना जमा मैनू ए नहीं समझ आई चलो ठीक है मेला तो है ना पर भी अपना की कहते हूं तो कहते कोविड है ये वाह फलाना झमका फिर आप मेलिया कोई परमिशन दे देते हैं ये गल तो नहीं मैं समझ आई मेला मैं सुनना जी है
ਸਿੱਧਾ ਇੱਥੇ ਬਈ 3D ਐਕਸਪੀਰੀਅੰਸ ਲੈਂਦੇ ਆਪਾਂ ਦੇਖਦੇ ਕੀ ਗੱਲਬਾਤ ਆ ਟਿਕਟਾਂ ਲੈ ਲਈਆਂ ਬਈ ਚੰਡੋਲ ਦੀਆਂ ਆਪਾਂ ਅਤੇ ਦੇਖਦੇ ਹਾਂ ਕੀ ਬਣਦਾ ਆਪਣੀ ਗੱਡੀ ਬਈ ਆਖੜੀ ਆਪਣੀ ਗੱਡੀ ਅਤੇ ਸਾਰਾ ਮੇਲਾ ਦਿਖ ਰਿਹਾ ਇੱਥੋਂ ਕਾਫੀ ਘੰਟ ਯਾਰ ਕੰਮ ਆਗਾ ਬਈ ਮੇਲੇ ਤੇ ਕੋਈ ਐਡੀ ਖਾਸ ਗੱਲਬਾਤ ਤਾਂ ਲੱਗੀ ਨਹੀਂ ਮੈਨੂੰ ਆਇਆ ਬਈ ਚਾਹੇ ਸੁੱਟਾ ਬਾਹਰ ਬੈਠਾ ਬੂਠਣ ਵਾਲਾ ਕੰਮ ਤਾਂ ਹੈ ਨਹੀਂ ਇੱਥੇ ਮੈਨੂੰ ਲੱਗਦਾ ਲੈ ਕੇ ਖਾਣਾ ਪਊਗਾ ਦੁਬਾਰੇ ਟੈਂਕੀ ਫੁੱਲ ਕਰਾਉਂਦੇ ਹਾਂ ਗੱਡੀ ਦੀ ਅਤੇ ਜਿਹੜੀ ਪੁਰਾਣੀ ਰੀਡਿੰਗ ਹੈਗੀ ਜਦੋਂ ਟੈਂਕੀ ਆਪਾਂ ਫੁੱਲ ਕਰਾਈ ਸੀਗੀ ਉਹ ਮੇਰੇ ਕੋਲ ਹੈਗੀ ਆ ਮੈਂ ਨੋਟ ਕਰ ਰੱਖੀ ਹੈਗੀ ਫਿਰ ਆਪਾਂ ਰੂਮ 'ਚ ਜਾ ਕੇ ਕੈਲਕੂਲੇਸ਼ਨ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਹਨੇ ਚੰਡੀ ਬਰਨਾਲੇ ਤੋਂ ਚੰਡੀਗੜ੍ਹ ਆਉਣ ਤੱਕ ਕਿੰਨਾ ਤੇਲ ਖਾਧਾ ਗਾ ਕੀ ਗੱਲਬਾਤ ਆ ਟੈਂਕੀ ਆਪਾਂ ਕਰਾਵਾਂਗੇ ਫੁੱਲ ਜਾਵਾਂ ਨੱਕੋ ਨੱਕ ਠੀਕ ਹੈ ਜੀ ਹਾਂ ਹਾਂ ਤਾਂ ਦੁਬਾਰਾ ਵੀਰੇ ਆਪਾਂ ਟੈਂਕੀ ਫੁੱਲ ਕਰਕੇ ਤੁਹਾਨੂੰ ਦੱਸਦੇ ਹਾਂ ਐਵਰੇਜ ਕਿੰਨੀ ਹੈ ਗੱਡੀ ਦੀ ਅਤੇ ਇੱਥੇ ਤੇਲ ਸਸਤਾ ਇਹ ਵੀ ਗੱਲ ਹੈਗੀ 3 ਰੁਪਈਆਂ ਦਾ ਫਰਕ ਆ ਤੇਲ ਦਾ ਉਹਦਾ ਕਰਕੇ ਰੁਪਈਆਂ ਦਾ ਗੱਡੀ ਦਾ ਜਿਹੜਾ ਡਿਫਰੈਂਸ ਆਊਗਾ ਜਿਹੜਾ ਗੱਡੀ ਆਪਾਂ ਨੂੰ ਦੱਸੂਗੀ ਖਰਚਾ ਉਹਦੇ ਨਾਲ ਇਹਦਾ ਫਰਕ ਆਊਗਾ ਤਾਂ ਟੈਂਕੀ ਬਾਈ ਫੁੱਲ ਹੋ ਚੁੱਕੀ ਹੈ ਅਤੇ 1350 ਦਾ ਤੇਲ ਪੈ ਗਿਆ ਹੋਰ ਤਾਂ ਹਾਂਜੀ ਦੋਸਤੋ ਜਿਵੇਂ ਕਿ ਤੁਸੀਂ ਦੇਖਿਆ ਕਿ ਗੱਡੀ ਦੇ ਵਿੱਚ ਜਦੋਂ ਆਪਾਂ ਦੁਬਾਰਾ ਤੇਲ ਪਵਾਇਆ ਚੰਡੀਗੜ੍ਹ ਤੋਂ ਤਾਂ ਉਹ ਪਵਾਇਆ ਸੀ 1350 ਰੁਪਈਆਂ ਦਾ ਅਤੇ ਜਿਹੜੀ ਤੇਲ ਦੀ ਕੀਮਤ ਸੀਗੀ ਉਹ ਸੀਗੀ 80 ਰੁਪਈਏ ਅਤੇ 90 ਪੈਸੇ ਠੀਕ ਹੈ ਜੀ ਇੱਕ ਮਿੰਟ 1350 ਅਤੇ 80.90 ਤਾਂ ਇਹ ਆ ਗਿਆ 16.68 ਲੀਟਰ ਮਤਲਬ ਕਿ 16.5 ਲੀਟਰ ਤੋਂ ਜ਼ਿਆਦਾ ਤੇਲ ਆਪਣੀ ਗੱਡੀ ਵਿੱਚ ਆ ਗਿਆ ਹੁਣ ਆਪਾਂ ਗੱਡੀ ਦੀ ਐਵਰੇਜ ਕੱਢਦੇ ਹਾਂ ਆਪਣੀ ਗੱਡੀ ਚੱਲੀ ਹੈ 199 ਕਿਲੋਮੀਟਰ ਠੀਕ ਹੈ ਜੀ 199 ਨੂੰ ਆਪਾਂ ਵੰਡੋ ਕਰ ਦਿੰਦੇ ਹਾਂਗੇ 16.68 'ਤੇ ਤਾਂ ਐਵਰੇਜ ਕਿੰਨੀ ਸਾਹਮਣੇ ਆਉਂਦੀ ਆ ਤਾਂ 11.9 ਦੀ ਐਵਰੇਜ ਮਤਲਬ ਕਿ 12 ਦੀ ਐਵਰੇਜ ਇਹਨੇ ਹਾਈਵੇ 'ਤੇ ਆਪਾਂ ਨੂੰ ਦਿੱਤੀ ਹੈਗੀ ਅਤੇ ਹਾਈਵੇ ਦੇ ਉੱਤੇ ਇਹਦੀ 12 ਦੀ ਐਵਰੇਜ ਹੈਗੀ ਤਾਂ ਹੁਣ ਬਾਈ ਆਪਾਂ 17 ਸੈਕਟਰ 'ਚ ਫਿਰਦੇ ਹਾਂਗੇ ਅਤੇ ਬਹੁਤ ਰੌਣਕ ਹੈ ਇੱਥੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਵੀ ਕਿਵੇਂ ਚੱਲਦਾ ਗਾ ਸਾਈਕਲ ਤਾਂ ਪਹਿਲਾਂ ਤੂੰ ਮੰਨ ਕੇ ਚੱਲੋ ਆਪਾਂ ਜਿਹੜੀ ਐਪ ਹੈਗੀ ਆ ਫੋਨ ਦੇ ਉੱਤੇ ਹੈਗੀ ਆ ਰਾਈਡ ਨਾਓ ਤੇ ਕਰਕੇ ਠੀਕ ਆ ਪਹਿਲਾਂ ਅਕਾਊਂਟ ਬਣਾਉਣਾ ਹੁੰਦਾ ਗਾ ਓ ਸਰ ਨਹੀਂ ਇਹ ਮਜ਼ਾਕ ਹੋ ਰਿਹਾ ਇੱਕ ਸੈਕਿੰਡ ਯਾਰ ਤਾਂ ਹਾਂਜੀ ਮਿੱਤਰੋ ਰੋਟੀ ਖਾਣ ਆਏ ਹਾਂ ਆਪਾਂ ਦੇਖਦੇ ਹਾਂਗੇ 10 ਵੱਜਣ ਵਾਲੇ ਆ 9:41 ਹੋ ਗਏ ਨੁੱਕੜ ਢਾਬੇ 'ਤੇ ਆਏ ਆਪਾਂ ਤਾਂ ਹਾਂਜੀ ਦੋਸਤੋ ਰੋਟੀ ਆਪਾਂ ਖਾਇਆ ਇੱਥੇ ਅਤੇ ਬਸ ਇੱਥੇ ਆਪਣਾ ਜਿਹੜਾ ਬਲੌਗ ਅੱਜ ਦਾ ਸਮਾਪਤ ਹੁੰਦਾ ਗਾ ਅਤੇ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਇਸ ਤਰ੍ਹਾਂ ਦੇ ਹੋਰ ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇੱਕ ਵਾਰੀ ਜਿਹੜਾ ਘੰਟੀ ਵਾਲਾ ਉਹ ਹੈ ਨਾ ਜਿਹੜੇ ਮੰਨ ਕੇ ਚੱਲ ਦੇਖ ਰਹੇ ਨੇਗੇ ਨੋਟੀਫਿਕੇਸ਼ਨ ਵਾਲਾ ਜਿਹੜਾ ਹੁੰਦਾ ਹੈਗਾ ਨਾ ਉਹ ਔਨ ਕਰ ਲਓ ਉਹਦੇ ਨਾਲ ਫਿਰ ਤੁਹਾਨੂੰ ਜਦੋਂ ਮੈਂ ਵੀਡੀਓ ਪਾਉਂਦਾ ਗਾ ਜਾਂ ਮੈਂ ਕੋਈ ਲਾਈਵ ਵਗੈਰਾ ਹੋਣਾਗਾ ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਪਹਿਲਾਂ ਆ ਜਾ ਕਰੂਗੀ ਸਭ ਤੋਂ ਤਾਂ ਉਹਦੀ ਰਿਕੁਐਸਟ ਹੈ ਮੇਰੀ ਵੀ ਉਹਨੂੰ ਤੁਸੀਂ ਔਨ ਕਰ ਲਓ ਅਤੇ ਬਾਕੀ ਧੰਨਵਾਦ